بسم الله الرحمن الرحيم. السلام عليكم. اياك نعبد واياك نستعين. تاكي سكلي رجيم خلتے ہیں پاکیشن اپر ٹاپر تے ٹیبل بھی لگے ہیں. تسیں دس رہا ہوں سی ٹیبل کیوں لایا میں بیک کیمرہ لائی تے تسیں کی دس رہا ہوں یہاں پر. آج چلی رہی ہے پارٹی چلی رہی ہے. جابر صاحب پارٹی دے رہے. جابر صاحب ایک بہت ہی اچھے دوست ہیں سارے جڑے کہ اتنا پہلے گیا جی کام کرنے سن تو ہوں ٹیکسی چلانے. ਉਹਨਾਂ ਨੇ ਤਰਫੋਂ ਇਹ ਪਾਰਟੀ ਹੈ ਤਾਂ ਪਾਰਟੀ ਕਿਹਾਂ ਦੇ ਇਹ ਤੁਸੀਂ ਬਸ ਆ. ਪਹਿਲੇ ਤੁਸੀਂ ਇਹਨਾਂ ਦੀ ਸੈਟਿੰਗ ਦੱਸਣੀ ਆ ਅਤੇ ਜਿਹੜੇ ਤੁਸੀਂ ਲੈਮ ਰੋਸਟ ਦੱਸੇ ਸਨ ਪਿਛਲੇ ਕਲਿਪ 'ਚ ਉਹ ਬੜੀ ਦੇਰ ਰੱਖੇ ਹੋਏ ਗੈਸ ਹੈ ਪਰ ਉਹ ਜਿਹੜੀ ਤੁਸੀਂ ਦੱਸ ਰਹੇ ਹਾਂ ਨਾਲ ਚਿਕਨ ਟਿੱਕਾ ਹੋਰ ਕਿਹੜੀ ਕਿਹੜੀ ਚੀਜ਼ ਹੈ ਉਹ ਵੀ ਸ਼ੋਅ ਕਰਨੀ ਆ. ਕੋਈ ਜੀ ਟੇਬਲ ਦੱਸਾਂ ਥੋੜ੍ਹਾ ਬਹੁਤਾ ਸੈੱਟ ਕੀਤਾ ਹੋਣਾ. ਇਹ ਪਾਰਟੀ ਚੱਲੀ ਰਹੀ ਹੈ ਜੀ ਆਫ ਵੇਕਿੰਗ ਟਾਈਮ. ਵੇਕਿੰਗ ਟਾਈਮ ਜਿਹੜਾ ਖਤਮ ਹੋਣਾ ਨਾ ਉਸ ਤੋਂ ਬਾਅਦ ਸਾਡੀਆਂ ਜਿਹੜੀਆਂ ਆਪਣੀਆਂ ਪੇਸਣਾਂ ਰਾਰ ਪਾਰ ਦੋਸਤ ਸੰਗੀਆਂ ਸਾਥੀਆਂ ਦੀ ਪਾਰਟੀ ਹੋਣੀ ਨਾ ਆਫਟਰ ਵੇਕਿੰਗ ਆਵਰਸ ਹੋਣੀ. ਇਹ ਸਾਡਾ ਫੁੱਲ ਲੈਮ ਰੋਸਟ ਬਿਹਤਰੀਨ ਮਾਸ਼ਾਅੱਲਾ ਸੋਹਣਾ ਬਣਿਆ. ਕੋਈ ਸਾਡਾ ਚਿਕਨ ਬੋਟੀ ਵੀ ਤਿਆਰ. ਚਿਕਨ ਟਿੱਕਾ ਸਟਾਰਟਰ ਬਿਹਤਰੀਨ ਤਿਆਰ ਹੋ ਗਿਆ. ਹੁਣੇ ਪਾਰਟੀ ਵਾਲੇ ਆਈ ਗਏ ਆਖਣ ਦਿਨ ਬਾਅਦ. ਕੋਈ ਅੱਧੇ ਆਏ ਨੇ, ਅੱਧੇ ਵੀ ਨਹੀਂ ਆਏ, ਅੱਧੇ ਵੀ ਥੋੜ੍ਹੇ ਆਏ ਨਾ. ਜਦ ਚਾਰ ਆਏ ਹੋਰ ਮੁੜੇ ਇਸਨੇ ਪਏ ਉਹ ਬਾਹਰ ਗਏ ਨੇ ਗੱਡੀ ਛੱਡੀ ਚੈੱਕ ਕਰਨੇ ਆਪਣੇ ਦਫ਼ਤਰ 'ਚ. ਇਹ ਕੁਦਰ ਕਰਦੇ ਇਹ ਬੰਦਾ ਜਾਬਰ ਸਾਹਿਬ ਇਹ ਦੇ ਰਹੇ ਨੇ ਪਾਰਟੀ. ਇਹਨਾਂ ਨੇ ਘਰ ਬੱਚਾ ਹੋਇਆ ਬੇਬੀ ਬੋਏ ਉਸਨੀ ਖੁਸ਼ੀ 'ਚ ਦੇ ਰਹੇ ਨੇ ਪਾਰਟੀ. ਇਹ ਕਿਹੜੀ ਖੁਸ਼ੀ 'ਚ ਪਾਰਟੀ ਹੈ? ਮੈਂ ਤਾਂ ਕੋਈ ਇਹ ਮੁੜੇ ਆ ਗਏ ਨੇ ਅੱਧੀ ਪਾਰਟੀ ਹੈ ਜਾਂ ਇਹਨਾਂ ਦੀ ਟੀਮ ਆਈ ਆ ਬਾਕੀ ਨਹੀਂ ਆਈ ਕੋਈ ਪਤਾ ਨਹੀਂ ਬਈ ਕੋਈ ਕੁੱਥੇ ਐਡੇ ਜ਼ਾਲਮ ਬੰਦੇ ਨੇ ਡੱਬੇ ਧੋਣੇ ਤਾਂ ਗਏ ਨੇ ਘਰ ਮੰਨੀ ਦਾ ਕੰਮ ਦੂਰੋਂ ਪਤਾ ਲੱਗੀ ਅਸੀਂ. ਅੱਛਾ ਠੀਕ ਠੀਕ ਬਾਹਰ ਇੱਕ ਵੈਸੇ ਇੱਕ ਛੋਟੀ ਜਿਹੀ ਨੋਰਮਲ ਹੱਸੀ ਮਜ਼ਾਕ ਮੁੰਡੇ ਸ਼ੁਗਲ ਮੇਲਾ ਚੰਗਾ ਲਾਉਣੇ. ਹੁਣ ਆਈ ਗਿਆ ਉੱਪਰ ਵਾਪਸ ਟੇਬਲ ਸੈੱਟ ਕਰੀ ਛੋੜਿਆ ਸਲਾਹ ਸ਼ਲਾਹ. ਤੁਸੀਂ ਤੱਕਿਆ ਉਸ ਤੱਕੜੇ ਉਸ ਪੇ ਟਿਕੇ ਆ ਐ ਤਾਂ ਕੋਈ ਡਰਿੰਕ ਸਲਾਹ ਦਾ ਅਸਰ ਰੱਖੀ ਜੋੜਿਆ. ਅੱਧੀ ਪਾਰਟੀ ਆਈ ਹੈ ਅੱਧੀ ਅਜੇ ਆਈ ਕੋਈ ਕੰਮ ਕਾਜਾਂ ਜੀ ਮੁੰਡੇ ਬਿਜ਼ੀ ਹੋਣੇ ਕਿਆ ਕਰੀਏ ਫਿਰ ਕੰਮ ਵੀ ਨਾਲ ਲੈਣ. ਪਾਰਟੀਆਂ ਤਾਂ ਚਲੋ ਇਹ ਸਵੇਰ ਦੇਰ ਹੋਣੀ ਲੈਣੀ ਹੈ. ਬਾਕੀ ਨਾ ਵੀ ਹੁਣ ਤੁਸੀਂ ਕੀ ਦੱਸ ਰਹੇ ਹਾਂ
ਵੀ ਹੋਰ ਕਿਹੜੀ ਕਿਹੜੀ ਚੀਜ਼ ਹੈ? ਲੈਮ ਰੋਸਟ ਤਾਂ ਤੁਸੀਂ ਤੱਕਿਆ ਹੋਣਾ ਤਾਂ ਟਿੱਕਾ ਵੀ ਤੱਕਿਆ ਹੋਣਾ ਲਈਏ ਤਾਂ ਕੋਈ ਲੈਮ ਰੋਸਟ ਟਿੱਕਾ ਬੋਟੀ ਨਾਲ ਚਾਵਲ ਮੈਂ ਤਾਂ ਕਹਿੰਦਾ ਕਿੱਡਾ ਸੋਹਣਾ ਹੈ। ਗੱਡੀ ਕਿਹੜੀ ਹੈ? ਅਸ਼ਰਾਬੇ ਸਪੈਸ਼ਲ ਬੰਦਾ ਠੀਕ ਹੈ, ਸਪੈਸ਼ਲ ਬੰਦਾ ਹੀ ਅਸ਼ਰ ਜੀ ਮੁੰਡੇ ਸ਼ੁਰੂ ਕਰਨ ਲੱਗੇ ਜੀ ਖਾਣਾ ਅਜਾ ਕੋਈ ਰਾਹ ਚ ਆਈ ਰੇ ਰੱਖੋ ਜੀ ਇੱਧਰ ਜਾਬਰ ਸਾਹਿਬ ਜਾਬਰ ਮੈਂ ਤਾਂ ਕੋਈ ਟੀਮਾਂ ਪੂਰੀਆਂ ਆ ਗਈਆਂ ਨੀ ਪਤਾ ਤੂੰ ਰਾਤੀ ਤਰੇ ਵਜੇ ਖਾਧੀ ਸੀ ਰੋਕਿਆ ਕਰੋ ਪਹਿਲਾਂ ਨਾਸ਼ਤਾ ਕਰੀ ਕਿੰਨੇ ਯਾਰ ਠੀਕ ਠੀਕ ਚਾਚਾ ਨਾ ਵਜੇ ਚਾਹੁੰਦਾ ਮਾਮਾ ਪੂਰੀ ਕੁਕੜੀ ਵਾਲੀ ਪੂਰੀ ਸਟੋਰੀ ਭਾਈ ਅਸਲ ਮੈਂ ਨਹੀਂ ਸੁਣਾਈ ਉਹ ਤਾਂ ਪੂਰੀ ਸਟੋਰੀ ਜਿਹੜਾ ਨਾ ਕੁਕੜੀ ਵਾਲੀ ਬੱਕਰੇ ਦੀ ਤੁਸੀਂ ਦੋ ਪੀ ਜਾਣਾ ਮੈਂ ਤਾਂ ਕੋਈ ਮਾਸ਼ਾ ਖਾਣਾ ਹੀ ਹੋਣਾ ਤਾਂ ਬਰਦਾਸ਼ਤ ਹੋ ਗਿਆ ਜੀ ਮੁੰਡਿਆਂ ਬੜਾ ਪਸੰਦ ਕੀਤਾ ਆ ਬਹੁਤ ਬੱਕਰਾ ਸਹੀ ਕਿਆ ਸੀ ਨਾ ਖਾਦ ਵਾਲੇ ਤੇ ਮੁੰਡਿਆਂ ਕੋਲ ਕਿੰਨੇ ਹੋ ਰਿਵਿਊ ਜੀ ਜੀ ਪਹਿਲੇ ਤੁਸੀਂ ਆਪਣਾ ਰਿਵਿਊ ਦਿਓ ਲੋ ਗੱਲ ਪੂਰੀ ਕਰਨ ਦਿਓ ਰਾਜਾ ਸਾਹਿਬ ਬਾਈ ਜੋੜੋ ਕੁਝ ਉਹ ਬਾਈ ਹੋਰ ਰਾਜੇ ਜੀ ਕਿਆ ਕਰਦੇ ਬਹੁਤ ਜ਼ਬਰਦਸਤ ਖਾਣਾ ਸੀ ਗੁੜ ਸੀ ਪਸੰਦ ਆਇਆ ਸਹੀ ਠੀਕ ਹੈ ਠੀਕ ਹੈ
ਚਲੋ ਬਾਈ ਤੁਸੀਂ ਦੇ ਜੋ ਦੂਸਰਾ ਬਣਾਇਆ ਉਹਨਾਂ ਕੋਲ ਬਹੁਤ ਵਧੀਆ ਉਹ ਲੋਕ ਨਹੀਂ ਨਾ ਉਹ ਤਾਂ ਅਫਸਰ ਨਾ ਜ਼ਬਰਦਸਤ ਹੈ ਜਿਹੜਾ ਬਣਾਇਆ ਆ ਜਾ ਜੀ ਭਾਈ ਜਾਨ ਤੁਸੀਂ ਬੜੀਆਂ ਗੱਲਾਂ ਕਰ ਰਹੇ ਹੋ ਤੁਸੀਂ ਦੱਸੋ ਬਿਹਤਰੀਨ ਕਿਸਮ ਨਾਲ ਜਿਹੜਾ ਪਿਛਲਾ ਕਲਿਪ ਤੁਸੀਂ ਤੱਕਿਆ ਹੋ ਸੀ ਇਹ ਪੂਰੀ ਸਟੋਰੀ ਜਿਹੜੀ ਸੁਣਾਈ ਹੈ ਇਹਨਾਂ ਨੇ ਬਾਰੇ ਵਿਕਾਸ ਸਾਹਿਬ ਨੇ ਵਿਕਾਸ ਸਾਹਿਬ ਨੇ ਉਹਨਾਂ ਬਾਰੇ ਮਾਸ਼ਾ ਅੱਲਾਹ ਕਾਟਨ ਦਾ ਸੂਟ ਨਹੀਂ ਲੇਕਿਨ ਹੈ ਠੀਕ ਠਾਕ ਮਹਿੰਗਾ ਸੂਟ ਉਹਨਾਂ ਦਾ ਆਏ ਆ ਖਾਣਾ ਸ਼ਾਣਾ ਖਾਈਦਾ ਬਾਹਰ ਨਿਕਲਿਆ ਤੇ ਡੋਰ ਅੱਗੇ ਪੋਸ਼ ਖਲਦੀ ਹੈ ਪੋਸ਼ ਨਾ ਤਾਂ ਸ਼ੁਗਰ ਮੇਲਾ ਨਾ ਹੋਇਆ ਮਜ਼ਾ ਕਿਆ ਆ ਤਾਂ ਉਮੀਦ ਕਰਨੀ ਅੱਜ ਦੀ ਵੀਡੀਓ ਤੁਸੀਂ ਪਸੰਦ ਆਈ ਤੁਸੀਂ ਪਸੰਦ ਆਈ ਹੈ ਲਾਈਕ ਸ਼ੇਅਰ ਸਬਸਕ੍ਰਾਈਬ ਕਰੀ ਜੋੜੋ ਤੁਸੀਂ ਮਿਲਦਾ ਅਗਲੀ ਵੀਡੀਓ ਅਗਲੇ ਵਲੋਗ ਚੀਜ਼ ਦਾ ਕਮਾ ਕਿਆ ਰੱਖੇ ਮਾੜੇ ਵਸੇ ਦੁਆ ਕਰੀ ਜੋੜੇ ਅੱਲਾ ਹਾਫਿਜ਼।